मुट्ठी मिट लेंदा है। स्वाभाविक तौर ते जिन्नी वड्डी मुट्ठी बना सकता है उन्नी बन लेंदा है। लोग भी ओ कर दे बंदर आर्मी विच यकीनी तौर ते संबंध है। जब मुट्ठी भरन का मौका मिलिया हो छोटी कौन बनेगा नू ना समझ आख्या जाएगा। उन्नी भरेगा हुण मुट्ठी हो जाती है वड्डी वर्तन के मुंह विचों हाथ बार नहीं निकलता तो बंदर वर्त नू लटकाई फिरदा है। बंदर बहुत दुख भोगदा फिरदा भजदा है डरदा करदा छाला मारदा है पर मुट्ठी नहीं खोलदा चिलांदा है चीकदा है। बंदर जरूर दुख विच पै गया है शायद सोचदा होगा इस बर्तन विच कोई तरकीब है जिस भी वजह नाल मैं फस गया पर मुट्ठी नहीं खोलदा। यही हालत इंसान की है। ज्यों कप कर ज्यों कप के कर मुफ्त चलन की रब दे नाल प्यार देओ जो जो कर्म किए लालस्यो ते फिर गहो ते फिर गरे परयो। भगत बिन विथे जन्म दियो साध संगत भगवान भजन कहीं न साच रहा। बंदर छोलिया की एक मुठी की खातर कलंदर के काबू आके दर दर नचता फिरदा है। परमात्मा की धरती तो बिना मनुखा जन्म व्यर्थी जाता क्योंकि हिरदे प्रभु का नाम आके बसदा नहीं। साध संगत आके भगवान का सिमरन करने का मौका गवा लैंदा है। उसरत रहने वाला प्रभु किसी भी हिरदे टिक नहीं सकता सच मिल नहीं सकता। साध संगत तो बिना यह सतगुरु का फरमान है अटल फैसला है। सत सतगुरु कबीर जी उसमें आ चुके हैं। बस यही हाल ब्राह्मण विपर पंडित की है ज्ञानी की है जो हम एक फलाई फिरते हैं। वो तो इन्होंने वड्डी मुठ्ठी बन ली है बंदर वांग क्योंकि पंडित ब्राह्मण जिंदगी पर ऐश आराम चाहिए है। दूजे ते अपना पाया कहन रखता है क्योंकि वह समझदा है मैं ब्राह्मण त्रिवेदी हां जाने दो वेदरा ज्ञाता हां मैं ब्राह्मण त्रिवेदी हां जाने तीन वेदा का ज्ञाता हां मैं ब्राह्मण चतुर्वेदी हां चार वेदा का ज्ञाता हां। सतगुरु कहते मान हंकार छड दो। सच्चे पातशाह कहते कि गृहस्थी का वड्डा धर्म रोजी कमाना है और उसने जरूरी तौर पर यह ख्याल रखना चाहिए है कि काम झूठ बोल के धोखी दे के जब दूसरे लुट के ना करे। वो ये याद रखे तो उसका जीवन तो गरीबा की सेवा लिया है। ये समझ के कि माता पिता परमात्मा के दृष्टिमान प्रतीक हैं। गृहस्थी सलाह ही रेक तरीके उन्होंने खुश करे माता पिता नूं। जो माता पिता खुश हैं तो रब भी ईश्वरी भी बंदे नाल खुश है। गृहस्थी परमात्मा प्रति श्रद्धा रखे प्रभु का ज्ञान उसके जीवन का लक्ष्य होना चाहिए है। परंतु उसके जरूरी है कि लगातार काम करे अपने सारे फर्ज पूरे करे। जिहड़ा लगातार नेकी करता है इस गल की परवाह नहीं करता कि उसनूं किसी वल्लों प्रशंसा मिलनी है मिलती है या नहीं। अपनी ताकत का प्रचार न करे अपनी शोहरत का ढंडोरा ना पिटे यानी मैं ना करे ब्राह्मण वांग त्रिवेदी का चतुर्वेदी होने का रल ना लापे हर किस्म की बुराई का खंडन करे। सतगुरु की अमृत में इलाही नूरी गुरकी बाणी विच निरपैता का शिव सदा ही दरिया मिलता है। पै कमजोरी का चिन्ह है तजर्बे कर बंदर वांग लालच तो परहेज करे इंसान क्योंकि बंदर छोलिया की एक मुट्ठी की खातर मदारी के हथ काबू आ जाता फिर मदारी उस दर दर नचाता है। यही हाल मनुख की है जो पांजा दे काबू आया होया। सच्चे साहब कहते जाओ हंकार का राह है असलियत तो दूर लै जाता है। सच्चे साहब कहते ध्यान जगा रहे हैं होमे हंकार दरा असलियत तो दूर लै जाता है। गली महल का कुत्ता हरेक नवे ओपरे आए बंदे नूं वेख के भौंकदा है। रात वेले कोई कुत्ता भौंकवे तो हर पासे आपो अपने थां बैठे कुत्ते भौंकण लग पैंदे आ। जो जपदा जिवें हवा नूं पै भौंकदे हां नित भौंकणा कुत्ते दी आदत बन जांदी है। तां करंग नूं बड़े शौक नाल चूंढदे हन गंदी मंदी चीज उन्हां दा मन भौंकदा खाणा है। कुदरत विच हर पासे परमात्मा दे रंग ते सोहणे सोहणे पदार्थ बनाए होए हन। मनुख का मन ज्ञान इंद्रिय कुत्ते वांग हरेक पदार्थ वास्ते मानो भौंकदे हन।
ਅਤੇ ਇਹ ਲਾਲਸਾ ਜਿਉਂ ਜਿਉਂ ਵਧੇ ਤਿਉਂ ਤਿਉਂ ਖੁਆਰ ਕਰਦੀ ਹੈ। ਵਿਕਾਰ ਕਾਮਾਂ ਵਾਂਗ ਮਨੁੱਖ ਦੀ ਸਾਰੀ ਸਰੀਰਕ ਸੱਤਿਆ ਨੂੰ ਜੋੜ ਲੈਂਦੇ ਹਨ ਤੇ ਆਤਮਕ ਜੀਵਨ ਤਬਾਹ ਕਰ ਦਿੰਦੇ ਹਨ। ਜਿਸ ਹਿਰਦੇ ਵਿਚ ਪਰਮਾਤਮਾ ਦਾ ਨਾਮ ਵਸੇ ਉੱਥੇ ਇਹ ਮਾਰ ਨਹੀਂ ਕਰ ਸਕਦੇ, ਉਹ ਕੇਵਲ ਮਹਾਰਥ ਸਤਿਗੁਰੂ ਭਗਤ ਹੈ। ਉਹਨਾਂ ਦੀ ਸੋਝੀ ਕਰਵਾਉਂਦੇ ਸਤਿਗੁਰੂ ਦੋ ਹੋਰ ਕਿਸਮ ਦੇ ਪੰਜ ਅਵਗੁਣਾਂ ਦੀ ਸੋਝੀ ਕਰਵਾ ਰਹੇ ਨੇ। ਸਤਿਗੁਰ ਕੇ ਜੀਵ ਦੇ ਅੰਦਰੋਂ ਮਾਨ ਹੰਕਾਰ ਨਹੀਂ ਜਾਂਦਾ, ਇਹ ਹਉਮੈ ਰੋਗ ਹੈ ਪਰ ਮਜਾ ਹੈ। ਅਸੀਂ ਚੰਗੀ ਕੁਲ ਵਾਲੇ ਹਾਂ, ਅਸੀਂ ਪੰਡਿਤ, ਅਸੀਂ ਜੋਗੀ, ਅਸੀਂ ਸੰਨਿਆਸੀ ਹਾਂ। ਸਤਿਗੁਰੂ ਪੰਜ ਕਿਸਮਾਂ ਹੋਰ ਦੱਸਦੇ ਹਨ, ਹਮ ਵਟ ਸਭ ਤੀਨ, ਹਮ ਪੰਡਿਤ, ਹਮ ਜੋਗੀ, ਸੰਨਿਆਸੀ। ਪੰਡਿਤ ਹੋਵੇ, ਸੰਨਿਆਸੀ ਹੋਵੇ, ਜੋਗੀ ਹੋਵੇ, ਕੋਈ ਵੀ ਹੋਵੇ, ਜੋ ਪ੍ਰਭੂ ਦੀ ਬੰਦਗੀ ਨਹੀਂ ਕਰਦਾ ਉਹ ਹਉਮੈ ਦੂਰ ਨਹੀਂ ਹੁੰਦੀ, ਤੇ ਹਉਮੈ ਦੂਰ ਹੋਣ ਤੋਂ ਬਿਨਾਂ ਇਹ ਅਜੇ ਭਟਕ ਰਿਹਾ ਹੈ। ਸਹੀ ਜੀਵਨ ਲਈ ਚੰਨ ਕਰਨਾ ਵਾਲਾ ਪ੍ਰਭੂ ਦਾ ਨਾਮ ਹੀ ਹੈ। ਪਰ ਇਹ ਬੰਦਾ ਸਮਝਦਾ ਨਹੀਂ, ਤਾਂ ਉਹ ਹੈ ਮਹਲਾ ਪਹਿਲਾ ਜੀ ਸੋਝੀ ਕਰਵਾਉਂਦੇ ਹਨ, ਆਪਣਾ ਆਪ ਤੋਂ ਕਮ ਨਾ ਛੋੜ ਸਵਾਨ ਪੁਸ਼ਟੀ ਉਰੇ। ਇਹ ਦੁਨੀਆਂ ਕੁੱਤੇ ਦੀ ਬਾਲਦਾਰ ਪੁਸ਼ ਵਰਗੀ ਹੈ ਅਤੇ ਮਹਾਂਪੁਰਸ਼ ਹਜ਼ਾਰਾਂ ਵਰ੍ਹੇ ਤੋਂ ਇਸ ਨੂੰ ਸਿੱਧਾ ਕਰਨ ਦਾ ਯਤਨ ਵਿਚ ਰੁੱਝੇ ਹੋਏ ਹਨ, ਪਰ ਜਦੋਂ ਉਹ ਇਸ ਨੂੰ ਛੱਡਦੇ ਹਨ ਇਹ ਫੇਰ ਬਾਲਦਾਰ ਹੋ ਜਾਂਦੀ ਹੈ। ਬਾਲਦਾਰ ਪੁਸ਼ ਵਰਗੀ ਇਹ ਹੋਰ ਕਰ ਵੀ ਕੀ ਸਕਦੀ ਹੈ? ਪੰਤਰੀ ਬਾਰਾਂ ਸਾਲ ਪਾਈ ਰੱਖੋ ਫਿਰ ਬਿੰਗੀ ਦੀ ਬਿੰਗੀ। ਜੇ ਦੁਨੀਆਂ ਵਿਚ ਹੱਥ ਧਰਮ ਨਾ ਹੁੰਦਾ ਤਾਂ ਹੁਣ ਨਾਲੋਂ ਇਹ ਬਹੁਤ ਜ਼ਿਆਦਾ ਤਰੱਕੀ ਕਰ ਸਕਦਾ। ਪਸ਼ਮੀਰਾ ਇਹ ਸੋਚਣਾ ਭੁੱਲ ਹੈ ਕਿ ਹੱਥ ਧਰਮ ਮਨੁੱਖਤਾ ਦੀ ਤਰੱਕੀ ਵਿਚ ਫਾਇਦ ਹੋ ਸਕਦਾ ਹੈ। ਜਿਹੜਾ ਘਿਰਣਾ ਅਤੇ ਕ੍ਰੋਧ ਨੂੰ ਜਨਮ ਦਿੰਦਾ ਹੈ ਤੇ ਲੋਕਾਂ ਨੂੰ ਆਪਸ ਵਿਚ ਲੜਾਉਂਦਾ ਹੈ ਅਤੇ ਉਨ੍ਹਾਂ ਦੇ ਦਿਲਾਂ ਅੰਦਰ ਹਮਦਰਦੀ ਦੀ ਭਾਵਨਾ ਨੂੰ ਮਿਟਾ ਦਿੰਦਾ ਹੈ, ਅਸੀਂ ਸੋਚਦੇ ਹਾਂ ਕਿ ਜੋ ਕੁਝ ਅਸੀਂ ਕਰਦੇ ਹਾਂ, ਜੋ ਕੁਝ ਸਾਡੇ ਪਾਸ ਹੈ, ਉਹ ਹੀ ਦੁਨੀਆਂ ਵਿਚ ਸਭ ਤੋਂ ਉੱਤਮ ਹੈ, ਅਤੇ ਜੋ ਕੁਝ ਅਸੀਂ ਨਹੀਂ ਕਰਦੇ ਜਾਂ ਜੋ ਸਾਡੇ ਪਾਸ ਨਹੀਂ ਉਸਦੀ ਕੋਈ ਕੀਮਤ ਨਹੀਂ। ਜਦੋਂ ਕਦੇ ਵੀ ਤੁਹਾਡੇ ਅੰਦਰ ਪੱਠ ਧਰਮੀ ਬਣਨ ਦੀ ਪ੍ਰਵਿਰਤੀ ਪੈਦਾ ਹੋਵੇ, ਸਦਾ ਕੁੱਤੇ ਦੀ ਪੇਡੀ ਪੁਸ਼ ਵਾਲੀ ਵਾਰਤਾ ਨੂੰ ਯਾਦ ਰੱਖਣਾ। ਸਤਿਗੁਰੂ ਦਾਸ ਜੀ ਫਰਮਾ ਰਹੇ ਹਨ, ਪੰਡਿਤ ਬਹੁਤ ਹੀ ਦਾਨ ਦੇ ਰਹੇ ਹਨ, ਹਮ ਬਸ ਕਬ ਕਲੀਨ, ਹਮ ਪੰਡਿਤ, ਹਮ ਜੋਗੀ, ਸੰਨਿਆਸੀ। ਇਹ ਤਾਂ ਇਉਂ ਹੈ ਜਿਹੜਾ ਅਵਗੁਣਾ ਦੀ ਸੱਚੇ ਸਾਹਿਬ ਸਤਿਗੁਰੂ ਦਾਸ ਜੀ ਉਹ ਅਸੀਂ ਜਲਤ ਨੂੰ ਸੋਝੀ ਕਰਵਾਉਂਦੇ ਨੇ। ਇਉਂ ਹੈ ਚੂਹੇ ਦੀਆਂ ਦੰਦੀਆਂ ਬਹੁਤ ਤਿੱਖੀਆਂ ਹੁੰਦੀਆਂ ਹਨ, ਕੋਈ ਚੀਜ਼ ਇਸਦੇ ਟਹੇ ਚੜ ਜਾਏ ਕੁੱਤਰ ਕੇ ਨਸ਼ਟ ਕਰ ਦਿੰਦਾ ਹੈ। ਚੀਜ਼ਾਂ ਕੁਤਰਨ ਦਾ ਇਹ ਸੁਭਾਵਿਕ ਸ਼ੌਕ ਹੈ। ਜੇ ਕਿਤੇ ਕਿਤਾਬਾਂ ਦੀ ਅਲਮਾਰੀ ਵਿਚ ਵੱਗ ਜਾਏ ਕਾਗਜ਼ ਕੁੱਤਰ ਕੁੱਤਰ ਕੇ ਸਭ ਕੁਝ ਸੁਨਾਹ ਕਰ ਦਿੰਦਾ ਹੈ। ਇਹ ਇਸ ਵਿਚ ਉਸਨੂੰ ਕੁਝ ਖਾਣ ਲਈ ਨਹੀਂ ਲੱਭਦਾ, ਭੈੜੀ ਪਾਣ ਤ੍ਰਿਸ਼ਨਾ ਫਸੇ ਮਨੁੱਖ ਨੂੰ ਇਹ ਚੂਹੇ ਵਾਲੀ ਆਦਤ ਹੈ। ਸਾਰੀ ਉਮਰ ਇਹ ਉਹੀ ਇਕੱਠਾ ਕਰਦਾ ਰਹਿੰਦਾ ਹੈ ਜਿਸ ਨਾਲੋਂ ਅੰਤ ਸਾਥ ਮੁੱਕ ਜਾਂਦਾ ਹੈ। ਝੂਠ ਤੇ ਨਿੰਦਿਆ ਵਿਚ ਵੀ ਬਹੁਤ ਸਮਾਂ ਗੁਜ਼ਾਰ ਦਿੰਦਾ ਹੈ। ਇਸ ਮੂਰਖਪੁਣੇ ਵਿਚ ਆਪਣੀ ਸਾਰੀ ਉਮਰ ਦਾ ਕਾਗਜ਼ ਕੁਤਰ ਕੁਤਰ ਕੇ ਮੁਕਾ ਦਿੰਦਾ ਹੈ। ਉਮਰ ਵਿਅਰਥੀ ਲੰਘ ਜਾਂਦੀ ਹੈ, ਜਿਵੇਂ ਜੰਗਲੀ ਹਾਥੀ ਨੂੰ ਪਕੜਨ ਵਾਸਤੇ ਲੋਕ ਲੱਕੜੀ ਦਾ ਹਥਨੀ ਦਾ ਨਕਲੀ ਢਾਂਚਾ ਬਣਾ ਕੇ ਉਸ ਉੱਤੇ ਕਾਗਜ਼ ਲਾ ਕੇ ਹਥਨੀ ਜਿਹੀ ਬਣਾ ਕੇ ਕਿਤੇ ਟੋਏ ਉੱਤੇ ਖੜੀ ਕਰ ਦਿੰਦੇ ਹਨ, ਕਾਂ ਵਿਚ ਮਾਸਿਆ ਹਾਥੀ ਆ ਕੇ ਉਸ ਨੂੰ ਬਲਬੂਤ ਨੂੰ ਹਥਨੀ ਸਮਝ ਕੇ ਉਸ ਵੱਲ ਵੱਧਦਾ ਹੈ, ਤਾਂ ਟੋਏ ਵਿਚ ਡਿੱਗ ਪੈਂਦਾ ਹੈ ਤੇ ਫੜਿਆ ਜਾਂਦਾ ਹੈ। ਹਾਥੀ ਕਾਮ ਵਾਸ਼ਨਾ ਵਿਚ ਫਸ ਕੇ ਸਾਰੀ ਉਮਰ ਲਈ ਮਨੁੱਖ ਦਾ ਗੁਲਾਮ ਬਣ ਜਾਂਦਾ ਹੈ। ਇਸੇ ਪ੍ਰਕਾਰ ਮੱਛੀ ਜੀਵਿਤ ਚਸਕੇ ਕਾਰਨ ਕੁੰਡੀ ਵਿਚ ਆ ਕੇ ਫਸ ਕੇ ਜਾਨ ਨੂੰ ਗਵਾ ਲੈਂਦੀ ਹੈ। ਮਨੁੱਖ ਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿਕ ਆਪਣੇ ਪੰਜੇ ਵਿਚ ਫਸਾ ਕੇ ਇਸਦੇ ਆਤਮਕ ਜੀਵਨ ਦਾ ਗਲਾ ਘੁੱਟ ਦਿੰਦੇ ਹਨ। ਤੇ ਇਹੀ ਹਾਲ ਸਤਿਗੁਰੂ ਜੋਗੀਆਂ ਦੀ ਸਮਝਾ ਰਹੇ ਹਨ, ਜੋਗੀਆਂ ਦੇ ਪਾਪ ਦੀ ਜੜ। ਜੋਗੀ ਲੋਕ ਸ਼ਰਾਬ ਬਣਾ ਕੇ ਪੀਂਦੇ ਹਨ ਤਾਂ ਕਿ ਸੁਰਤ ਹੋਰ ਚਮੇਲਿਆਂ ਵੱਲੋਂ ਹਟ ਕੇ ਛੇਤੀ ਕਾਦਰ ਹੋ ਸਕੇ। ਤੇ ਜੋਗੀ ਇਕਦਮ ਸਾਬਤ ਬੋਤਲ ਜਾਂ ਬੋਤਲਾਂ ਚੜ ਜਾਏ ਉਸਨੂੰ ਪੱਕੀ ਹੋਈ ਸੁਰਤ ਵਾਲਾ ਸਮਝਿਆ ਜਾਂਦੇ ਸੀ। ਮਹੱਲਾ ਪਹਿਲਾ ਜੀ ਹੋਰ ਤਰ੍ਹਾਂ ਜੋਗੀ ਦੀ ਵਿਆਖਿਆ ਸਮਝਾਉਂਦੇ ਹਨ। ਜੋਗੀ ਅੰਦਰ ਜੋਗੀ ਆ ਤੇ ਭੋਗੀ ਅੰਦਰ ਭੋਗੀ ਆ, ਜਿਹੜਾ ਅੰਤ ਨਾ ਪਾਇਆ ਸੁਰਗ ਮੱਛ ਪਿਆ ਜੀਓ, ਹਾਂ ਵਾਰੀ ਹਾਂ ਵਾਰ ਨੇ ਕਰਵਾਣ ਤੇਰੇ ਨਾਮ ਨੂੰ। ਅਸਲ ਯੋਗੀ ਦੀ ਰਹਿਤ ਵਹਿਤ ਹੈ ਕਿ ਉਹ ਅਡੋਲਤਾ ਦੇ ਘਰ ਵਿਚ ਟਿਕਿਆ ਰਹਿੰਦਾ ਹੈ, ਉਸਦਾ ਮਾਨ ਸਦਾ ਸ਼ਾਂਤ ਰਹਿੰਦਾ ਹੈ। ਉਸ ਮਾਨ ਦਾ ਨਾਲ ਸਭ ਜੀਵਾਂ ਵਿਚ ਇੱਕ ਪ੍ਰਮਾਤਮਾ ਨੂੰ